For good health, please subscribe A1 Healthcare. For better music, subscribe A1 Music. For best informational programs, please subscribe A1 Punjabi TV. And for all updated news, please subscribe A1 News. ਸਤਿ ਸ਼੍ਰੀ ਅਕਾਲ A1 ਪੰਜਾਬੀ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਸਵਾਗਤ ਹੈ। ਮੈਂ ਨਿਧਿਨ ਨਹਾਰ ਬੁਲੇਟਿਨ ਦੀ ਸ਼ੁਰੂਆਤ ਕਰਦੀ ਹਾਂ ਅੱਜ ਦੀ ਆ ਅਹਿਮ ਸੁਰਖੀਆਂ ਤੋਂ। ਵਿਕਾਸ ਬਰਾਲਾ ਨੂੰ 2 ਦਿਨ ਦੇ ਪੁਲਿਸ ਰਿਮਾਂਡ ਤੇ ਭੇਜਿਆ। ਵਿਕਾਸ ਬਰਾਲਾ ਦੇ ਨਾਲ ਉਸਦੇ ਦੋਸਤ ਦਾ ਸ਼ੇਖ ਦਾਵੇ ਹੋਵੇਗਾ ਪੁਲਿਸ ਰਿਮਾਂਡ। ਸ਼ਹਿਰ ਦੇ DPRC ਮੈਂਬਰ ਦੇ ਨਾਲ SSP ਪਠਾਨਕੋਟ ਦੇ ਵੱਲੋਂ ਇੱਕ ਬੈਠਕ ਦਾ ਕੀਤਾ ਗਿਆ ਆਯੋਜਨ। ਲੜਕੀਆਂ ਦੀ ਹੈਲਪ ਲਈ ਕੀਤੇ ਤੇਜ਼ੀ ਕੰਪਲੇਂਟ। ਵਿਅਕਤੀ ਨੇ ਨਹਿਰ ਵਿੱਚ ਛਾਲ ਮਾਰ ਕੇ ਕੀਤੀ ਸੀ ਮੰਜ਼ਿਲਾਂ ਸਥਾਪਤ। ਕੰਮ ਦੇ ਬੋਝ ਕਾਰਨ ਰਹਿੰਦਾ ਸੀ ਪਰੇਸ਼ਾਨ। ਤੇ ਹੁਣ ਖਬਰਾਂ ਵਿਸਥਾਰ ਨਾਲ। ਖਬਰ ਆ ਰਹੀ ਹੈ ਚੰਡੀਗੜ੍ਹ ਤੋਂ, ਜਿੱਥੇ ਹਰਿਆਣਾ ਪ੍ਰਦੇਸ਼ BJP ਦੇ ਪ੍ਰਧਾਨ ਸੁਭਾਸ਼ ਬਰਾਲਾ ਦੇ ਬੇਟੇ ਵਿਕਾਸ ਬਰਾਲਾ ਅਤੇ ਉਸਦੇ ਦੋਸਤ ਆਸ਼ੀਸ਼ ਨੂੰ ਚੰਡੀਗੜ੍ਹ ਡਿਸਟ੍ਰਿਕਟ ਕੋਰਟ ਨੇ 2 ਦਿਨ ਦੇ ਪੁਲਿਸ ਰਿਮਾਂਡ ਉੱਤੇ ਭੇਜ ਦਿੱਤਾ ਹੈ। ਪੁਲਿਸ ਰਿਮਾਂਡ ਦੌਰਾਨ ਪੁਲਿਸ ਦੋਨਾਂ ਤੋਂ ਵਰਨਿਕਾ ਦਾ ਪਿੱਛਾ ਕਰਨ ਦਾ ਕਾਰਨ ਕੀ ਸੀ ਇਸ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕਰੇਗੀ। ਚੰਡੀਗੜ੍ਹ ਪੁਲਿਸ ਨੇ ਕੋਰਟ ਵਿੱਚ ਦੋਨਾਂ ਦੇ 2 ਦਿਨ ਦੇ ਪੁਲਿਸ ਰਿਮਾਂਡ ਦੀ ਮੰਗ ਕੀਤੀ ਸੀ, ਜਿਸ ਦਾ ਸੁਭਾਸ਼ ਬਰਾਲਾ ਦੇ ਵਕੀਲ ਨੇ ਇਹ ਕਹਿ ਕੇ ਵਿਰੋਧ ਕੀਤਾ ਸੀ ਕਿ ਉਹਨਾਂ ਕੋਲੋਂ ਕੋਈ ਹਥਿਆਰ ਬਰਾਮਦ ਨਹੀਂ ਕੀਤਾ, ਤਾਂ ਅਜਿਹੇ ਵਿੱਚ ਰਿਮਾਂਡ ਦੀ ਕੀ ਜ਼ਰੂਰਤ ਹੈ। ਉਸਕੋ ਗਲਤ ਕਹਿ ਰਹਾ ਹੂੰ, ਉਸਕੋ ਗਲਤ ਕਹਿ ਰਹਾ ਹੂੰ। अब मैं एज एन एडवोकेट बात नहीं कर रहा, मैं सिर्फ आपसे ये चाहूंगा कि आप सारे तथ्य क्या स्टॉकिंग और चेज किया गया था सर? एक चीज है, दो चीजें एडमिट नो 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 क्योंकि आप अटेम्प्ट किडनैपिंग की बात कर रहे हैं। स्टॉकिंग और चेज, स्टॉकिंग को चेज नहीं किया गया था, ना ही स्टॉकिंग थी ना ही चेज किया था। उनके मुताबिक ये है कि मियर एप्रीहेंशन पे केस इन्होंने एडमिट किया था। इन्होंने ये भी आया कि पुलिस ने ये बताया कि सिर्फ गाड़ी का फॉलो करते हुए का पूरा सीसीटीवी फुटेज है। फॉलो तो पूरा हुआ है, वो तो सीसीटीवी फुटेज है, पुलिस भी यही कह रही है। उसको आप कैसे कहेंगे? आपके पास यदि कोई ऐसा एविडेंस है, सीसीटीवी फुटेज है, मुझे भी दिखा दे, मैं भी आपके साथ खड़ा होकर ये कहूंगा कि ये चेज कर रहे थे। बिल्कुल है। सिंपली सुनिए, मैंने भी टीवी देखा है। यदि वही इसको उसी को आप फुटेज कह रहे हैं, एक गाड़ी आपकी जा रही है उसके पीछे मेरी यदि गाड़ी जा रही है, यदि आप उसको चेज कह रहे हैं, यदि मुझे पता नहीं पहले इनकी भी गाड़ी है या नहीं, वो डोंट नो उसमें कुछ मैं टीवी पे जो देख रहा हूँ। यदि इसकी इन्वेस्टिगेशन में भी है ना, यदि पुलिस के पास पुख्ता प्रूफ है और ऑफेंस किया तो नो डाउट फिर तो कन्विक्ट होने चाहिए। आप समझिए बात, उसके लिए तो हम भी साथ कहते हैं, यदि किसी ने ऑफेंस किया तो कन्विक्ट होना चाहिए। बट आई नो जितना मेरी इंस्ट्रक्शंस हैं, ऐसा ना चेज किया गया है ना ही कोई किडनैपिंग का अटेम्प्ट था। ये लड़कों ये अभी पढ़ के निकले हैं, आज तक का इनका पुराना कैरियर देखो, इन बच्चों का लॉ ग्रेजुएट है ये लड़का, एक लड़के ने तो लॉ करके कॉलेज से निकला है। आप उसका वो देखो, नो डाउट जैसा भी अभी पुलिस रिमांड है, 12 तारीख को फिर पुलिस आती है, उसके बाद हम देखेंगे पुलिस। ते गल करते पठानकोट दी, जिथे पठानकोट दे SSP दफ्तर विच शहर दे CPRC मेंबर दे नाल SSP पठानकोट दे वलो एक बैठक दा आयोजन कीता गया, जिस विच अनेक संस्थावां दे नुमाइंदे अते सांझ केंद्र दे कई मुलाजम मौजूद रहे। इस मौके SSP पठानकोट विवेक सील सोनी दे वलो CPRC मेंबर नूं 33 कंप्लेंट बॉक्स दिते गए अते उहनां नूं दस्या गया सी कि ਇਹ ਬਾਕਸ ਸ਼ਹਿਰ ਦੇ ਸਕੂਲ ਕਾਲਜ ਅਤੇ ਹੋਰ ਕਈ ਜਗ੍ਹਾ ਤੇ ਲਗਾਏ ਜਾਣਗੇ। ਉਹਨਾਂ ਦੱਸਿਆ ਕਿ ਇਹਨਾਂ ਬਾਕਸਾਂ ਨੂੰ ਲਗਾਉਣ ਦਾ ਮੁੱਖ ਕਾਰਨ ਇਹ ਹੈ ਕਿ ਕਿਸੇ ਵੀ ਲੜਕੀ ਨੂੰ ਸਕੂਲ ਜਾਂ ਕਾਲਜ ਜਾਂਦੇ ਕੋਈ ਵੀ ਤੰਗ ਪਰੇਸ਼ਾਨ ਕਰਦਾ ਹੈ ਤਾਂ ਉਹ ਆਪਣੀ ਸ਼ਿਕਾਇਤ ਲਿਖ ਕੇ ਇਸ ਬਾਕਸ ਵਿੱਚ ਪਾ ਸਕਦੀ ਹੈ। ਤੇ ਉਹਨਾਂ ਨੇ ਦੱਸਿਆ ਕਿ ਹਰ ਰੋਜ਼ ਜਿੰਨੀਆਂ ਵੀ ਸ਼ਿਕਾਇਤਾਂ ਹੋਣਗੀਆਂ ਉਹਨਾਂ ਨੂੰ PCR ਕਰਮਚਾਰੀ ਇਕੱਠੇ ਕਰਕੇ ਨਜ਼ਦੀਕ ਦੇ ਥਾਣੇ ਵਿੱਚ ਜਮ੍ਹਾਂ ਕਰਵਾਉਣਗੇ, ਜਿਸ ਦੇ ਤੁਰੰਤ ਬਾਅਦ ਕਾਰਵਾਈ ਕੀਤੀ ਜਾਵੇਗੀ। ਇੱਕ ਭਾਜ ਇੱਥੇ ਇੱਕ ਨਵੀਂ ਸਕੀਮ ਸ਼ੁਰੂ ਕੀਤੀ ਹੈ ਜਿਹੜੀ ਕਿ ਕੰਪਲੇਂਟ ਬਾਕਸ ਸਕੀਮ ਹੈ। ਇਹਦੇ ਵਿੱਚ ਅਸੀਂ ਇਨੀਸ਼ੀਅਲੀ 33 ਨਵੇਂ ਹੋਰ ਸਕੂਲ ਅਤੇ ਕਾਲਜ ਵਿੱਚ ਲਿਖਦੇ ਹੈਗੇ ਨੇ, ਜਿਨ੍ਹਾਂ ਦੇ ਵਿੱਚ ਕਿ ਕੰਪਲੇਂਟ ਬਾਕਸਿਸ ਲਗਾਏ ਗਏ ਨੇ, ਜਿਨ੍ਹਾਂ ਦੇ ਉੱਪਰ ਕਿ ਜਿਨ੍ਹਾਂ ਦੇ ਉੱਪਰ ਨੰਬਰ ਲਿਖੇ ਹੋਏ ਨੇ, ਹੈਲਪਲਾਈਨ ਨੰਬਰ ਵੀ ਹੈਗੇ ਨੇ ਪੁਲਿਸ ਦੇ, ਅਤੇ ਇਹਨਾਂ ਨੂੰ ਡੇਲੀ ਬੇਸਿਸ ਦੇ ਉੱਪਰ ਚੈੱਕ ਕੀਤਾ ਜਾਊਗਾ ਅਤੇ ਇਹਨਾਂ ਦੇ ਬੇਸਿਸ ਉੱਪਰ ਜੋ ਕੋਈ ਕੰਪਲੇਂਟ ਸਾਨੂੰ ਆਉਂਦੀ ਉਹਦੇ ਉੱਪਰ ਅਗਲੀ ਕਾਰਵਾਈ ਕੀਤੀ ਜਾਏਗੀ। ਤੇ ਉਧਰ ਬਠਿੰਡਾ ਵਿੱਚ ਸ਼੍ਰੋਮਣੀ ਅਕਾਲੀ ਦਲ ਪਾਰਟੀ ਅਤੇ BJP ਪਾਰਟੀ ਦੇ ਵਰਕਰਾਂ ਨੇ ਪਰਸਰਾਮ ਚੌਂਕ ਵਿੱਚ ਅਨੋਖਾ ਪ੍ਰਦਰਸ਼ਨ ਕੀਤਾ, ਜਿਸ ਵਿੱਚ ਭਾਰੀ ਗਿਣਤੀ ਵਿੱਚ ਮਹਿਲਾਵਾਂ ਨੇ ਹੱਥਾਂ ਵਿੱਚ ਥਾਲੀਆਂ ਅਤੇ ਨੀਲੇ ਕਾਰਡ ਲੈ ਕੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਜਿਸ ਦੇ ਚੱਲਦੇ ਬਠਿੰਡਾ ਜ਼ਿਲ੍ਹੇ ਦੇ
ਸਾਬਕਾ ਐਮਐਲਏ ਸਰੂਪ ਚੰਦ ਸਿੰਗਲਾ ਦੀ ਅਗਵਾਈ ਵਿੱਚ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਸਰਕਾਰ ਨੇ ਆਟਾ ਦਾਲ ਸਕੀਮ ਬੰਦ ਕਰਕੇ ਕਈ ਗਰੀਬ ਲੋਕਾਂ ਦੇ ਘਰ ਇੱਕ ਵਕਤ ਦੀ ਰੋਟੀ ਵੀ ਉਹਨਾਂ ਤੋਂ ਖੋਹ ਲਈ ਹੈ ਤੇ ਉਧਰੇ ਮਹਿਲਾਵਾਂ ਡਿਪੂ ਦੇ ਬਾਹਰ ਬੈਠ ਕੇ ਆਪਣਾ ਰੋਸ ਜਤਾ ਰਹੀਆਂ ਨੇ ਤੇ ਕਿਹਾ ਕਿ ਜੇਕਰ ਜਲਦ ਹੀ ਇਹ ਸਕੀਮ ਦੁਬਾਰਾ ਸ਼ੁਰੂ ਨਾ ਕੀਤੀ ਗਈ ਤਾਂ ਸਰਕਾਰ ਨੂੰ ਗੰਭੀਰ ਨਤੀਜੇ ਭੁਗਤਣੇ ਪੈਣਗੇ। ਜਿਹੜਾ ਅੱਜ ਦਾ ਇਹ ਪ੍ਰੋਟੈਸਟ ਹੈ, ਇਹ ਜਿਹੜੇ ਨੀਲੇ ਕਾਰਡ ਨੇ, ਕਾਰਡ ਵਾਲੇ ਲੋਕ ਨੇ, ਜਿਹੜੇ ਕਣਕ ਅਤੇ ਦਾਲ ਸਰਕਾਰ ਵੱਲੋਂ ਮਿਲਦੀ ਹੈ, ਉਹ ਪਹਿਲਾਂ ਜਦੋਂ ਦੀ ਸਰਕਾਰ ਬਣੀ ਆ ਉਦੋਂ ਦੀ ਪਹਿਲਾਂ ਵੈਸੇ ਨਹੀਂ ਸਪਲਾਈ ਆਈ ਅਤੇ ਹੁਣ ਮਹੀਨੇ ਤੋਂ ਕਣਕ ਡਿਪੂਆਂ ਦੇ ਅੰਦਰ ਪਈ ਹੈ ਅਤੇ ਲੋਕਾਂ ਨੂੰ ਸਪਲਾਈ ਨਹੀਂ ਦੇ ਰਹੇ। ਸਾਡੀਆਂ ਬੁੱਢੀਆਂ ਮਾਤਾਵਾਂ ਭੈਣਾਂ ਰੋਜ਼ ਸਵੇਰ ਸ਼ਾਮ ਡਿਪੂਆਂ 'ਤੇ ਜਾ ਕੇ ਬੈਠਦੀਆਂ, ਪਰ ਉਹਨਾਂ ਨੂੰ ਰੋਜ਼ ਨਿਰਾਸ਼ਾ ਦਾ ਸਾਹਮਣਾ ਕਰਨਾ ਪੈਂਦਾ ਹੈ। ਸਾਨੂੰ ਜਦੋਂ ਪਤਾ ਲੱਗਿਆ ਕਿ ਅਸੀਂ ਆ ਕੇ ਜਦੋਂ ਇਹਨਾਂ ਦੀ ਨਵੀਂ ਟੋਲੀ 'ਤੇ ਇਹਨਾਂ ਨੇ ਬਹੁਤ ਹੀ ਗੁੱਸੇ ਅਤੇ ਭੜਕਾਹਟ ਦੇ ਵਿੱਚ ਜਿਹੜੇ ਸਾਰੇ ਪਰਿਵਾਰ ਸਨ, ਅਸੀਂ ਸਰਕਾਰ ਨੂੰ ਅੱਜ ਵਾਰਨਿੰਗ ਦਿੰਦੇ ਹਾਂ ਕਿ ਉਹਨਾਂ ਨੂੰ ਜੋ ਸਰਕਾਰ ਹੋਣ ਦਾ ਫਰਜ਼ ਹੈ ਉਹ ਨਿਭਾਉਣਾ ਚਾਹੀਦਾ, ਪ੍ਰਸ਼ਾਸਨ ਨੂੰ ਸਪਲਾਈ ਸ਼ੁਰੂ ਕਰਨੀ ਚਾਹੀਦੀ ਹੈ ਅਤੇ ਗਰੀਬ ਲੋਕਾਂ ਦਾ ਜਿਹੜਾ ਬਣਦਾ ਹੱਕ ਇਹ ਦੇਣਾ ਚਾਹੀਦਾ। ਅਗਰ ਜੇ ਸਰਕਾਰ ਇਹਦੇ ਵਿੱਚ ਨਾਕਾਮ ਰਹਿੰਦੀ ਹੈ ਤਾਂ ਲੋਕ ਜਿਹੜਾ ਹੈਗਾ ਕਾਨੂੰਨ ਆਪਦੇ ਹੱਥ ਦੇ ਲੈਣ ਵਿੱਚ ਮਜਬੂਰ ਹੋ ਜਾਣਗੇ ਔਰ ਇਸ ਤਰ੍ਹਾਂ ਦਾ ਜਿਹੜਾ ਹੈਗਾ ਮੈਂ ਕਹੂੰਗਾ ਕਿ ਬੇਇਨਸਾਫੀ ਅਣਿਆ ਨਹੀਂ ਹੋਣਾ ਚਾਹੀਦਾ। ਮੇਰੀ ਪਿਛਲੀ ਕਣਕ ਵੀ ਨਹੀਂ ਦਿੱਤੀ ਗਈ ਤੇ ਹੁਣ ਵੀ ਨਹੀਂ ਦਿੱਤੀ ਜੀ ਕਣਕ। 6 ਮਹੀਨੇ ਹੋ ਗਏ ਹੁਣ ਵੀ ਤਰਲੇ ਮਾਰਦੇ ਫਿਰਦੇ ਜੀ, ਮਹੀਨਾ 20 ਦਿਨ ਹੋ ਗਏ ਮਗਰ ਮਗਰ ਫਿਰਦੇ ਨੂੰ ਸਾਨੂੰ, ਤੇ ਮੇਰੇ ਬੱਚੇ ਦਿਹਾੜੀ ਕਰਦੇ ਆ ਤੇ ਪਿੱਛੇ ਪਿੱਛੇ ਬੱਚੇ ਵੀ ਦੇਖ ਕੇ ਆਉਂਦੇ ਹੈਗੇ ਜੀ, ਸਾਨੂੰ ਕਣਕ ਨਹੀਂ ਦਿੱਤੀ ਗਈ। ਪਰ ਆਹੀ ਜੀ ਕਣਕ ਦੇ ਦੇ ਉਹੀ ਬਹੁਤ ਹੈਗਾ, ਹੋਰ ਕੀ ਮੰਗ ਕਰਾਂਗੇ ਜੀ। ਪਹਿਲਾਂ ਤਾਂ ਕਣਕ ਮਿਲਦੀ ਸੀ, ਛੋਲੇ ਮਿਲਦੇ ਸੀ, ਦਾਲ ਮਿਲਦੀ ਸੀ ਜੀ, ਹਮੇਸ਼ਾ ਨਹੀਂ, ਕਈ ਵਾਰੀ ਤਾਂ ਨਹੀਂ ਦਿੰਦੇ ਜੀ, ਨਹੀਂ ਦਿੰਦੇ ਗੇ, ਕਿਉਂ ਝੂਠ, ਕਈ ਵਾਰੀ ਦਿੰਦੇ ਕਈ ਵਾਰ ਨਹੀਂ ਦਿੰਦੇ ਗੇ, ਕਿਉਂ ਝੂਠ ਬੋਲੀਏ। ਪੰਜਾਬ ਸਰਕਾਰ ਪੰਜਾਬ ਪੁਲਿਸ ਦੇ ਨਾਲ ਮਿਲ ਕੇ ਨਸ਼ੇ ਦੇ ਖਿਲਾਫ਼ ਮੁਹਿੰਮ ਚਲਾ ਰਹੀ ਹੈ, ਜਿਸ ਦੇ ਤਹਿਤ ਅੰਮ੍ਰਿਤਸਰ ਵਿੱਚ ਪੁਲਿਸ ਦੇ ਦੁਆਰਾ 2 ਸਕੇ ਭਾਈਆਂ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਕਿ ਹੈਰੋਇਨ ਪੀਣ ਦੇ ਆਦੀ ਸੀ ਅਤੇ ਵੇਚਣ ਦਾ ਕੰਮ ਵੀ ਕਰਦੇ ਸੀ। ਤੇ ਉੱਧਰ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਰਵੀ ਦੱਤ ਨੇ ਦੱਸਿਆ ਕਿ ਸਾਨੂੰ ਗੁਪਤ ਸੂਚਨਾ ਮਿਲੀ ਸੀ ਕਿ ਜੋੜਾ ਫਾਟਕ ਦੇ ਨੇੜੇ 2 ਸਕੇ ਭਰਾ ਹੈਰੋਇਨ ਵੇਚਣ ਦਾ ਕੰਮ ਕਰਦੇ ਨੇ ਤੇ ਅਸੀਂ ਪੁਲਿਸ ਪਾਰਟੀ ਦੇ ਨਾਲ ਦੇਰ ਰਾਤ ਛਾਪੇਮਾਰੀ ਦੇ ਦੌਰਾਨ ਉਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਨਾਲ ਹੀ ਉਹਨਾਂ ਕੋਲੋਂ ਹੈਰੋਇਨ ਵੀ ਬਰਾਮਦ ਕੀਤੀ ਗਈ। ਫਿਲਹਾਲ ਪੁਲਿਸ ਨੇ ਇਹਨਾਂ ਨੂੰ ਕਾਬੂ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਐਂਟੀਪੈਸ ਐਕਟ 'ਚ ਫੜੇ ਨੇ, ਇਹ ਹੀਰੋਇਨ ਦਾ ਸੇਵਨ ਵੀ ਕਰਦੇ ਆ ਅਤੇ ਵੇਚਦੇ ਵੀ ਆ। ਇਹ ਦੋ ਭਰਾ ਨੇ, ਕੁਲਦੀਪ ਸਿੰਘ ਅਤੇ ਰਣਜੀਤ ਸਿੰਘ, ਇਹਨਾਂ ਨੂੰ 7 ਗ੍ਰਾਮ ਰਿਕਵਰੀ ਕੀਤੀ ਹੈ। ਇਹ ਅਸੀਂ ਦਵਿੰਦਰ ਸਿੰਘ ਦੀ ਪੁਲਿਸ ਪਾਰਟੀ ਸਮੇਤ 9 ਅਗਸਤ ਆ ਦੋਨੋਂ ਸਕੇ ਭਰਾ ਨੇ, ਇਹ ਦਸ਼ਮੇਸ਼ ਨਗਰ ਨੇੜੇ ਜੋੜਾ ਫਾਟ। ਇਹਨਾਂ ਦੇ ਖਿਲਾਫ਼ ਪਹਿਲਾਂ ਵੀ ਦੋਵਾਂ ਦੇ ਇੱਕ ਪਰਚਾ ਦਰਜ ਹੈ। ਇਹ ਜ਼ਿਆਦਾਤਰ ਆਪਣਾ ਜਲੰਧਰ ਤੋਂ ਕਹਿੰਦੇ ਸਾਨੂੰ ਕੋਈ ਬੰਦਾ ਦੇ ਦਿੰਦਾ ਸੀ ਆਣ ਕੇ, ਉਹਦਾ ਮੁਕੰਮਲ ਡਰੈਸ ਦਿੱਤਾ, ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ, ਅੱਗੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੁਰਦਾਸਪੁਰ ਦੇ ਹਾਈਫਾਈ ਸਰਕਾਰੀ ਹਸਪਤਾਲ ਵਿੱਚ ਲੱਖਾਂ ਦੀ ਲਾਗਤ ਨਾਲ ਲਗਾਈ ਫੁੱਲੀ ਆਟੋ ਐਨਾਲਾਈਜ਼ ਟੈਸਟ ਮਸ਼ੀਨ ਪਿਛਲੇ 10 ਦਿਨਾਂ ਤੋਂ ਖਰਾਬ ਹੈ, ਜਿਸ ਕਰਕੇ ਮਰੀਜ਼ਾਂ ਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮਰੀਜ਼ਾਂ ਦਾ ਕਹਿਣਾ ਹੈ ਕਿ ਜਿੰਨੇ ਵੀ ਡਾਕਟਰਾਂ ਦੁਆਰਾ ਟੈਸਟ ਲਿਖੇ ਜਾਂਦੇ ਨੇ ਉਹਨਾਂ ਵਿੱਚ 1 ਜਾਂ 2 ਟੈਸਟ ਹੀ ਕੀਤੇ ਜਾਂਦੇ ਨੇ ਅਤੇ ਬਾਕੀ ਬਾਹਰ ਤੋਂ ਕਰਵਾਉਣ ਲਈ ਕਿਹਾ ਜਾਂਦਾ ਹੈ, ਜਿਸ ਕਰਕੇ ਸਾਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਤੇ ਉੱਧਰ ਡਾਕਟਰਾਂ ਦਾ ਕਹਿਣਾ ਹੈ ਕਿ ਅਸੀਂ ਵਿਭਾਗ ਨੂੰ ਸੂਚਿਤ ਕਰ ਦਿੱਤਾ ਹੈ ਅਤੇ ਜਲਦ ਹੀ ਮਸ਼ੀਨ ਨੂੰ ਸਹੀ ਕਰ ਦਿੱਤਾ ਜਾਵੇਗਾ। ਸਾਡੀ ਫੁੱਲੀ ਆਟੋਮੈਟਿਕ ਮਸ਼ੀਨ ਪਿਛਲੇ 10 ਕੁ ਦਿਨਾਂ ਤੋਂ ਖਰਾਬ ਹੈਗੀ ਹੈ ਅਤੇ ਅਸੀਂ ਵਿਭਾਗ ਨੂੰ ਸੂਚਿਤ ਕਰਤਾ ਹੈ। ਸਾਡੀ ਸੈਮੀ ਆਟੋਮੈਟਿਕ ਮਸ਼ੀਨ ਹੈ ਜਿਹੜੀ ਚੱਲ ਰਹੀ ਹੈ, ਉਹ 'ਚ ਹੈ ਕਿ ਥੋੜ੍ਹਾ ਟਾਈਮ ਜ਼ਰੂਰ ਲੱਗਦਾ ਬਟ ਰਿਜ਼ਲਟਸ ਆ ਜਾਂਦੇ ਆ 2-3 ਘੰਟੇ ਦੇ ਵਿੱਚ, ਅਸੀਂ ਉਹਦੇ ਹਿਸਾਬ ਨਾਲ ਰਿਪੋਰਟਸ ਦੇ ਰਹੇ ਹਾਂ। ਅੱਜ ਸਾਡਾ ਇੰਜੀਨੀਅਰ ਵੀ ਆ ਗਿਆ ਅਤੇ ਉਹ ਮਸ਼ੀਨ ਠੀਕ ਕਰ ਰਿਹਾ। 9 ਵਜੇ ਦਾ ਟੈਸਟ ਦਿੱਤਾ ਜੀ ਅਸੀਂ, ਨੰਬਰ ਤੁਸੀਂ 13ਵਾਂ ਨੰਬਰ ਜੀ ਸਾਡਾ ਅਤੇ 11:15 ਹੋ ਗਏ ਜੀ ਹੁਣ, 13ਵਾਂ ਨੰਬਰ ਜੀ ਸਾਡਾ ਅਤੇ 9 ਵਜੇ ਦਾ ਹੀ ਫੋਨ ਦਿੱਤਾ ਜੀ। ਟੈਸਟ ਸਾਡੇ ਆ ਪਤਾ ਨਹੀਂ ਕਿੰਨੇ ਲਿਖੇ ਆ ਅਤੇ ਕਿੰਨੇ ਇਹਨਾਂ ਨੇ ਕੀਤੇ ਆ, ਇਹ ਗੱਲ ਦਾ ਸਾਨੂੰ ਪਤਾ ਨਹੀਂ ਜੀ। ਹਾਂਜੀ, ਅਜੇ ਤਾਂ ਰਿਪੋਰਟ ਨਹੀਂ ਸਾਨੂੰ ਮਿਲੀ, 11:15 ਹੋ ਗਏ ਆ। ਹੁਣ ਸਮਾਂ ਚੱਲਿਆ ਇੱਕ ਛੋਟੇ ਜਿਹੇ ਬ੍ਰੇਕ ਦਾ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਫੋਰ ਗੁੱਡ ਹੈਲਥ ਪਲੀਜ਼ ਸਬਸਕ੍ਰਾਈਬ ਏਵਨ ਹੈਲਥ ਕੇਅਰ, ਫੋਰ ਬੈਟਰ ਮਿਊਜ਼ਿਕ ਸਬਸਕ੍ਰਾਈਬ ਏਵਨ ਮਿਊਜ਼ਿਕ, ਫੋਰ ਬੈਸਟ ਇਨਫੋਰਮੇਸ਼ਨਲ ਪ੍ਰੋਗਰਾਮਸ ਪਲੀਜ਼ ਸਬਸਕ੍ਰਾਈਬ ਏਵਨ ਪੰਜਾਬੀ ਟੀਵੀ, ਐਂਡ ਫੋਰ ਆਲ ਅਪਡੇਟਡ ਨਿਊਜ਼ ਪਲੀਜ਼ ਸਬਸਕ੍ਰਾਈਬ ਏਵਨ ਨਿਊਜ਼।